वो कीमती बनाया गया है। पैसा का विचलित प्रमाण दे रहे सन रह गवाई सोई कह रहे दिवस गवाया काए हीरे जैसा जन्म है टूटी बदी जाता है। संसार के गहने विचों हीरे को सब तो ज्यादा कीमती मनाया जाता है। भारत ने इस संसार के अंदर जन्मे जीव ने प्राणी ने 84 लाख जूना का जिक्र साढ़े प्रातन धार्मिक ग्रंथा किया जा रहा है। इन्होंने जो सब तो कीमती जरा जन्म है वह मनुख का है। भगत कबीर जी ने एक बहुत सुंदर पंक्ति लिखी उन्होंने पूछा बाबा जी किन्ना कीमती है यदि कीमत की हो सकती है। कह लगे इस तरह समझ लो जंगल के बीच कि दरख्त फल लगे आ गया फल जब रस नाल भरिया भरन तो बाद टुट गया टुटन तो बाद थले डिगेगा पर पत के तो दरख्त नाल नहीं लगेगा। ये मनुखा जन्म इस तरह का है। जेकर साडे शरीर विचों श्वासन की पूंजी मुक जाए शरीर श्वास त्याग दे वो तो बाद पत के तेनों श्वासा की जरूरी नहीं लगती। जे कोई करना तो इस मनुखा जन्म विच करो उन्होंने इशारा दिता भी इन असं सफल करी। बाबा कबीर जी ने वचन आके कहते कबीर मानस जन बदलम होए कबार बार ज्यो बल पाके होए गए बहुत ना लागे नार। जंगल के विच पक्या होया दरख्त जमीन के गिरन तो बाद दोबारा दरख्त नहीं लगता। ਇਸੇ ਤਰ੍ਹਾਂ ਸਾਡਾ ਸਰੀਰ ਹੈ ਇੱਕ ਵਾਰ ਸਵਾਸ ਪੂਰੇ ਹੋ ਕੇ ਪਤ ਕੀ ਸਰਬੀ ਹੋ ਸਗਲ ਮਨੋਰਥ ਪੂਰੇ ਵਾਰ ਬ੍ਰਹਮ ਪ੍ਰਭਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸੰਜੀ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ ਸੁਣਦੇ ਕੁਨੀ ਕਹਦੇ ਪਵਿੱਤ ਸਤਗੁਰ ਰਹਿਆ ਪਰ ਪੂਰੇ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੋੜੇ ਸੁਣਦੇ ਬੁਨੀ ਕਹਦੇ ਪਵਿੱਤ ਸਤਗੁਰ ਰਹਿਆ ਪਰ ਪੂਰੇ ਮਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੋੜੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੂੰ ਠਾਕੁਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਮੀ ਪ੍ਰਥਮ ਭਗਵਤ ਸੁਨ ਕਰਨਾ ਨਾਨਕ ਜੀ ਕੀ ਆਏ ਫਿਰ ਅਮਰ ਗੁਰ ਤੇ ਅਮਰ ਦਾਸ ਰਾਮ ਦਾਸ ਜੀ ਸਹਾਇ ਅਰਜਨ ਹਰ ਗੋਬਿੰਦ ਨੂੰ ਸੰਭਾਉ ਸੁਖਨ ਲਾਈ ਸ੍ਰੀ ਹਰ ਕ੍ਰਿਸ਼ਨ ਤੇ ਆਈ ਵੈ ਜਿਸ ਕਿਤੇ ਸੰਤ ਜਾਈ ਤੇ ਬਹਾਦਰ ਸਿਮਰਿਆ ਘਰ ਆਉਣ ਦੇ ਆਵੇ ਧਾਇ ਸੰਤਾਂ ਹੋਏ ਸਹਾਇ ਦਸਮਾ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੰਤਾਂ ਹੋਏ ਸਹਾਇ ਦਸਮਾ ਪਾਤਸ਼ਾਹ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਗੱਲ ਦਾ ਧਿਆਨ ਕਰਕੇ ਬੋਲੋ ਜੀ ਧੰਨ ਸ਼ਬਦ ਬ੍ਰਹਮ ਸਤਿਗੁਰੂ ਜੀ ਕੋ ਜੋ ਕਾਲ ਗਿਆਨ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਆਪ ਦੇ ਕੰਮ ਚਰਨਾਂ ਦੀ ਅਰਦਾਸ ਮੈਂ ਜੋ ਵੀ ਦੇਵ ਵਾਸ ਸੱਚੇ ਪਾਤਸ਼ਾਹ ਆਪ ਜੀ ਦੇ ਰੱਬੀ ਨੇ ਅਟਲ ਬਾਣੀ ਦੇ ਮੁਤਾਬਕ ਜੇ ਹਰੀ ਸ਼ਰੀ ਵੇਖਿਆ ਤੇ ਇਹ ਹੁਕਮ ਕਮਾਹੀ ਕਰਨੇ ਆਮ ਹੀ ਨਾਮ ਕਰ ਸਜੇ ਉੱਤੇ ਜਾਂਦੇ ਮਾਵਾਂ ਨੂੰ ਨਰਕਾਰ ਬਣੇ ਦਰ ਪਰ ਜੀ ਖਾਨ ਸੁਖ ਵਸਲ ਸ਼੍ਰੀਮਤੀ ਸੁਦੇਸ਼ ਕੁਮਾਰ ਸੇਠੀ ਜੀ 7 ਨਵੰਬਰ 2017 ਨਿਊ ਜਰਸੀ ਅਮਰੀਕਾ ਵਿਖੇ ਲੋਕ ਸਭਾ ਸੱਚੇ ਪਾਤਸ਼ਾਹ ਇਹਨਾਂ ਦੇ ਧਰਮ ਸੰਪਤੀ ਸ੍ਰੀ ਗੋਬਿੰਦ ਨਾਮ ਸਿੰਘ ਜੀ ਦੇ ਸਪੁੱਤਰ ਸਰਦਾਰ ਧਰਮਿੰਦਰ ਸੇਠੀ ਸ੍ਰੀ ਵਰਿੰਦਰ ਸੇਠੀ ਅਤੇ ਸਮੂਹ ਸੇਠੀ ਪਰਿਵਾਰ ਵੱਲੋਂ ਉਹਨਾਂ ਦੀ ਆਤਮਾ ਦੇ ਕਲਿਆਣ ਵਾਸਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਹਜ਼ੂਰ ਕਾਵਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਨੂੰ ਸਰਬੱਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨੇਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੂੰ ਸਾਹਿਬ ਜੀ ਹੋ ਤੁਹਾਡੀ ਮਹਿਲਾ ਸਾਧ ਸੰਗ ਹਰ ਹਰ ਨਾਮ ਚਿਤਾਰਾ ਸਹਿਜ ਅਨੰਦ ਹੋ
Oh,
Oh.
Yeah.
चलत हाल दीवान बुलाया, चलत हाल दीवान बुलाया, हाल पुरवान चलत हाल दीवान करना कुछ
रहन थिर नामी संग चलत है हम भी चलना दूर गमन सिर ऊपर मरना क्या तुम सोया जाग के अन्ना तै जीवन जग सच कर जाना कबीर ए तन जाएगा सतोता देव बहोर नंगे पाती गई जिनकी लाख करोड़ कबीर ए तन जाएगा कवने मार्ग लाई कै संगत कर साध की कै हर की गुण गाए बेसुमार यथा अगंते अतुल ज्यों बुलाओ त्यों नानक दास बुले हाजर नाजर सतगुरु तीन दुनिया के पातशाह लोक प्रलोक के राखी बेअंत बख्शिशा के भंडार रहमतां दे खजाने ज्ञान दे अगमी सागर सर्व सांझी बागा दे प्रतीक दसम पातशाहियां प्रमाणी भगतां सत्कार पटना गुरसिखां दे सरूप जागत जोत समर्थ गुरदेव शब्द गुरु तन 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 सतगुरु साहिब श्री गुरु ग्रंथ साहिब जी महाराज जिन्हां दी पावन पवित्र हजूरी अंदर जुड़ कर बैठे गुरु प्यारे साध सतगुरु जीओ अज आप सारे उस अकाल पुरख परमेश्वर परमात्मा के अटल हुक्म नूं सच करके मानदिया जो इस संसार तों श्रीमती सुदेश कुमारी जी सेठी वाइफ ऑफ गोविंद राम सेठी शरीरक तौर ते शरीरी छोड़ा दे के उस अकाल पुरख के चरणों में जा गया जिन्हां तिन्हां दी आत्मिक शांति लई हो रही अंतिम अरदास दे विच आप शामिल हो रहे हो सतगुरु दे चरणों में अरदास बेनती करन दे लई आप सबका कुर्बानी कीर्तन के नाल जोड़ने सन भाई बलकार सिंह की वीर लुधियाने वाले आओ जिमें भी परिवार का ग्रंथ है कि अपन सतगुरु श्री गुरु ग्रंथ साहिब महाराज जी की अमृतमयी बाणी की विचार नाल जुड़िए जाने ते समझिए कि ऐसे समय ते सतगुरु सतगुरु की सिक्ख्या के उपदेश कर रहे हैं आप सारे एकाग्रता बनाओ सही दो बजे आपस प्राप्ति करनी है सारे मिलके करिए अरदास के गरीब निवाज तुसी आप ही कृपा करके मत समत पहुंच के अपनी सेवा करवा लो संत अंदर दा के का शुद्ध शब्द दा सुनील बख्शो सबो भाई भाई बनाओ निकागरता दोए का जोर चुकाओ सी सतगुरु दे चरणा अंदर बख्शो सी इस पाव मते निशान का परिवार गुरु जी का खालसा वाहिगुरु जी की फतेह बहुत कीमती मनिया गया है पैसा पिछले प्रमाण दे रहे सन रह गवाई सोई कह रहे दिवस गवाया काए हीरे जैसा जन्म है टोटी बदी जाता है संसार के गहने विचों हीरे में सब तो ज्यादा कीमती मनिया जाता है महाराज ने इस संसार के अंदर जन्मे जीव ने प्राणी ने 84 लाख जूना का जिक्र ਸਾਡੇ ਪ੍ਰਾਤਮ ਧਾਰਮਿਕ ਗ੍ਰੰਥਾਂ ਵਿੱਚ ਕੀਤਾ ਜਾ ਰਿਹਾ ਇਹਨਾਂ ਵਿੱਚੋਂ ਸਭ ਤੋਂ ਕੀਮਤੀ ਜਿਹੜਾ ਜਨਮ ਹੈ ਉਹ ਮਨੁੱਖ ਦਾ ਹੈ
कबीर जी ने एक बहुत सुंदर पंक्ति लिखी, उन्होंने पूछा बाबा जी किन्ना कीमती है, इसकी कीमत की हो सकती है? कह लगे इस तरह समझ लो जंगल के बीच में दरख्त फल लगया गया, फल जब रस नाल भरिया भरन तो बाद टुट गया, टुटन तो बाद थले डेबेगा पर परत के फिर दरख्त नाल नहीं लगेगा। यह मनुखा जन्म इस तरह का है, जेकर साडे शरीर विचों श्वासां दी पूंजी मुक जाए, शरीर श्वास त्याग दे, उदो बाद परत के इहनूं श्वासां दी लोड़ नहीं लगेगी। जे कोई करना तो इस मनुखा जन्म विच करो, उन्होंने इशारा किया भी इन असी सफल करी। बाबा कबीर जी ने वचन आके कहते कबीर मानस जन बदलाम होए जबार बार ज्यो बल पाके होए गए बहुत ना लगे डर, जंगल के विच पकिया हुआ दरख्त जमीन के गिरन तो बाद दोबारा दरख्त नहीं लगता। इस तरह साडा शरीर है एक बार श्वास पूरे हो गए पर कभी इस संसार में नहीं आ सकता। महाराज कहते की किया जाए, गुरु की बाणी ये जी गुरबाणी है ये केवल सिख गुरुआ की बाणी नहीं, छत्ती महापुरखा की बाणी का पता ना लिया गया, जिथे ये छे सिख गुरु साहबान उथे नाल साडे हिंदुस्तान के समुचे हिंदुस्तान के वक् वक् प्रांत वक् वक् स्टेट को भगत साहबान 15 भगतों की 11 भगतों की बाणी 3 गुरसिखा इंज कह रही है कि आज श्री गुरु ग्रंथ साहब जी के 1172 तो लैके 1675 तक तकरीबन 500 साल का समा, 500 साल का अनुभव, 500 साल का एक्सपीरियंस, 500 साल का तजर्बा 36 महापुरखा ने साडे संसारी जीवन की झोली में पाया। अज इस परिवार में सत्कारयोग माता बीबी सुदेश कुमारी जी से फानी संसार को चले गए, जिथे तक उम्र के बल वेखी उन्होंने शरीर बल वेखी जिन्हों को गया इस घर परिवार ने वो वे सन, एक मां सन, दो पुत्र ने धर्मेंद्र सिंह जी ने वरिंदर सिंह जी एक बच्ची। संसार अंदर रब ने अपने तो बाद जब कोई कीमती चीज बनाई है उन्हें मां बनाई है, तो मां की है, मां के बारे में तकरीबन पूरी दुनिया के वे वे फिलोसफर विद्वान राइटर कवि लेखनीकार सब ने उनको ख्याल दिता, कहते मां रब का दूजा है, मां की है, मां संसार का वो प्राणी है, इको प्राणी है संसार का जेड़ा अपने खून पीण वाले नूं भी पालदा है। अक्सर मावां छोटे बच्चों में एक गल कहदियां, जो बच्चा बहुत तंग करे ना साडे पंजाब विच खास तौर ते पिंडां दीआं मावां एक गल कहदियां, बच्चा बहुत तंग करे शरारतां कर साडे नाल ते मां कहदी क्यों मेरा खून पी जांदा है, इह केवल कहना है पर हकीकत विच मां ने अपना खून बच्चे नूं पिलाया। मनुखा जन्म की जिहड़ी घड़ी घड़ी गई मां दे खून तों घड़ी जांदी, मां अपने पेट विच 9 महीने बच्चे नूं रखदी है अपने खून दीआं बूंदां नाल पलदा, कोई शरीर ऐसा नहीं जिहदे विच मां दे खून दीआं बूंदां ना समाईआं। माता पिता दे सुमेल तों इंसान दा जन्म, कहिंदे मां ओह प्राणी है अपने खून पीण वाले नूं भी पालदी है, ते मां वो बूटा है दुनिया के कुल बूटे एक पासे रखो उन्होंने जड़ा सुख दिया बूटा मर जाता है, पर मां वो बूटा है जिसे पत्ते सुख जाते बूटा मर जाता है। भाव मां अपने पुत्रां दा अपनी संतान का दुख नहीं देखे, जो मां संसार को चली जाए घर के लगता भी साढ़े सिर पर छत चली गई, साढ़े सिर की छां चली गई, घर की रौनक चली गई, घर सना बहुत सारे कवि ने उन्होंने बड़िया सोहनिया गल् लिखी, कहते मां वर्गा घर छावा मोटा होर नजर ना करे, जिस तो लैके छां उधारी रब ने स्वर्ग बनाया। एक कल्पना है बी मां को किड्डा उच्चा दर्जा दिता, कहते मां को उधारी छां ली है रब ने, मां के कोलों छां ली, मां को एक ठंडी छां का नमूना है, प्रतीक है,
ਤੇਰੇ ਕੋਲ ਛਾਂ ਲੈ ਕੇ ਮੈਂ ਸਵਰਗ ਦੇ ਵਿੱਚ ਛਾਂ ਕਰਨੀ ਹੈ। ਮਾਂ ਦਾ ਸਿੱਧਾ ਅਸਲ ਵਿੱਚ ਆਪਣੀ ਸੰਤਾਨ ਨੂੰ ਹਮੇਸ਼ਾ ਸੁੱਖ ਅਤੇ ਛਾਂ ਦਿੰਦਾ। ਮਾਂ ਵਰਗਾ ਕਣਛਾਵਾ ਮੁੰਡਾ ਕਿਧਰੇ ਨਜ਼ਰ ਨਾ ਆਏ, ਜਿਸ ਤੋਂ ਲੈ ਕੇ ਛਾਂ ਪੁਰਾਣੀ ਰੱਬ ਨੇ ਸਵਰਗ ਬਣਾਏ। ਕੁੱਲ ਦੁਨੀਆਂ ਦੇ ਬੂਟੇ ਜਲ ਸਕਿਆ ਮੁੜ ਜਾਂਦੇ, ਇਹ ਪਰ ਇਹ ਬੂਟਾ ਜੋ ਬਿਲ ਪੱਤਿਆਂ ਮੁੜ ਜਾਏ। ਪੱਤੇ ਦਾ ਅਰਥ ਕੀ ਕਰਾਂਗਾ? ਪੱਤੇ ਦਾ ਅਰਥ ਹੈ ਮਾਂ ਦੀ ਸੰਤਾਨ, ਮਾਂ ਦੇ ਬੱਚੇ। ਕਹਿੰਦੇ ਜਦੋਂ ਦਰਖਤ ਦੇਖੇ ਨਾ ਸੰਸਾਰ ਦੇ, ਕਵੀ ਨੇ ਖਿਆਲ ਦਿੱਤਾ ਕੱਲ ਕਹਿੰਦੇ ਆਮ ਦੁਨੀਆਂ ਦੇ ਦਰਖਤ ਉਦੋਂ ਮੁਰਝਾ ਜਾਂਦੇ ਨੇ ਜਦੋਂ ਉਹਨਾਂ ਦੀਆਂ ਜੜਾਂ ਸੁੱਕ ਜਾਣ। ਜੜ ਸੁੱਕ ਗਈ ਤੇ ਦਰਖਤ ਗਿਆ। ਪੱਤੇ ਸੁੱਕ ਰਹੇ ਨੇ, ਸਪਸ਼ਟ ਹੋ ਜਾਂਦਾ ਵੀ ਇਹਦੀ ਜੜ ਸੁੱਕ ਰਹੀ ਹੈ, ਪਰ ਕਹਿੰਦੇ ਕਦੀ ਮਾਂ ਨੂੰ ਸੁੱਕਦਿਆਂ ਵੀ ਨਹੀਂ। ਅਗਰ ਕੋਈ ਮਾਂ ਸੁੱਕ ਗਈ ਉਹਦੀ ਜੜ ਨਹੀਂ, ਉਹਦੇ ਪੱਤੇ ਮੁਰਝਾ ਰਹੇ ਨੇ। ਪੱਤਿਆਂ ਦਾ ਅਰਥ ਹੈ ਮਾਂ ਦੀ ਸੰਤਾਨ। ਮਾਂ ਦੀ ਸੰਤਾਨ ਦੁਖੀ ਹੈ, ਮਾਂ ਦੀ ਸੰਤਾਨ ਚਿੰਤਾ ਵਿੱਚ ਹੈ, ਮਾਂ ਦੀ ਸੰਤਾਨ ਦੁਖੀ ਹੈ, ਉਹ ਮਾਂ ਕਦੀ ਵੀ ਖੁਸ਼ ਨਹੀਂ ਰਹਿ। ਗੁਰੂ ਸਾਹਿਬ ਨੇ ਬਾਣੀ ਦੇ ਖਿਆਲ ਦਿੱਤਾ, ਕਹਿੰਦੇ ਮਾਂ ਖੁਸ਼ ਕਦੋਂ ਹੋਈ? ਦੇਖੋ ਮਾਂ ਆਪਣੇ ਸੁੱਖ ਤਿਆਗ ਕੇ ਆਪਣੀ ਸੰਤਾਨ ਨੂੰ ਸੁੱਖ ਦਿੰਦੀ ਹੈ, ਤੇ ਐਸੀ ਮਾਂ ਦਾ ਜਾਣਾ ਕਿਹੜੇ ਇਨਸਾਨ ਨੂੰ ਸੁੱਖ ਦੇ? ਮਾਂ ਤੇ ਮਾਂ ਹੈ, ਦੁਨੀਆਂ ਦੀ ਗਰੀਬ ਮਾਂ ਵੀ ਮਾਂ ਹੈ, ਅਮੀਰ ਮਾਂ ਵੀ ਮਾਂ ਹੈ। ਮਾਂ ਦੇ ਵਿੱਚ ਕੋਈ ਫਰਕ ਨਹੀਂ। ਮਾਂ ਕੀ ਹੈ? ਕਹਿੰਦੇ ਜੇ ਮਾਂ ਉਹ ਪ੍ਰਾਣੀ ਹੈ, ਇਹਦੇ ਬੱਚੇ ਖਾ ਲੈਣ, ਬੱਚੇ ਤ੍ਰਿਪਤ ਹੋ ਜਾਣ, ਬੱਚੇ ਆਨੰਦ ਨਾਲ ਭਰ ਜਾਣ, ਮਾਂ ਮੱਖੀ ਵੀ ਹੋਏਗੀ ਤੇ ਕਹੇਗੀ ਮੈਨੂੰ ਆਨੰਦ ਆ ਗਿਆ, ਮੈਂ ਰੱਖ ਲਿਆ। ਬਾਬਾ ਜੀ ਨੇ ਬਾਣੀ ਵਿੱਚ ਪੰਕਤੀ ਆਖੀ, ਕਹਿੰਦੇ ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਚੰਨ ਲਾਏ, ਮੀਨੇ ਦਾ ਚੰਨ ਅੱਛੀ ਮੀਨ, ਸਭ ਕੁਛ ਪ੍ਰੀਤ ਗੁਰਸਿੱਖ ਮੁੱਖ ਪਾਏ। ਇੱਕ ਉਦਾਹਰਣ ਦਿੱਤੀ ਉਹਨਾਂ ਨੇ, ਕਹਿੰਦੇ ਮਾਂ ਕਦੋਂ ਪ੍ਰੀਤ ਕਰਦੀ ਹੈ, ਮਾਂ ਕਦੋਂ ਖੁਸ਼ ਹੁੰਦੀ ਹੈ? ਉਹਦਾ ਪੁੱਤਰ ਖਾ ਰਿਹਾ, ਉਹਦੇ ਬੱਚੇ ਖਾ ਪੀ ਕੇ ਖੁਸ਼ ਹੋ ਰਹੇ ਨੇ, ਤੇ ਮਾਂ ਕਹਿੰਦੀ ਹੈ ਵੀ ਮੈਂ ਵੀ ਖੁਸ਼ ਹੋ ਗਈ, ਮੈਂ ਤ੍ਰਿਪਤ ਹੋ ਗਿਆ, ਮੇਰੇ ਬੱਚੇ ਦਾ ਜਿਹੜਾ ਜਿਵੇਂ ਰੱਖਣਾ ਭਾਵੇਂ। ਇਹ ਉਦਾਹਰਣ ਦਿੱਤੀ ਉਹਨਾਂ ਨੇ ਕਿ ਇਸੇ ਤਰ੍ਹਾਂ ਇੱਕ ਮੱਛੀ ਦੀ ਪ੍ਰੀਤ ਪਾਣੀ ਨਾਲ ਹੈ, ਮੱਛੀ ਪਾਣੀ ਦੇ ਵਿੱਚ ਖੇਡਦੀ ਹੈ, ਦੌੜਦੀ ਹੈ, ਤੇ ਮੱਛੀ ਵੀ ਸੁੱਖ ਪਾਣੀ ਨਾਲ। ਇਸੇ ਤਰ੍ਹਾਂ ਕਹਿੰਦੇ ਧਰਮ ਦੇ ਵੱਲ ਵੇਖੋ, ਗੁਰੂ ਕਦੋਂ ਖੁਸ਼ ਹੁੰਦਾ? ਜਦੋਂ ਇੱਕ ਸਿੱਖ ਦੂਜੇ ਨੂੰ ਖਵਾ ਕੇ ਦੂਜੇ ਨੂੰ ਖੁਸ਼ ਦੇ ਕੇ ਖੁਸ਼ ਹੋ ਜਾਏ, ਤੇ ਉਹਦੇ ਵਿੱਚ ਗੁਰੂ ਦੀ ਖੁਸ਼ੀ ਹੁੰਦੀ। ਇਨਸਾਨ ਨੇ ਕੀ ਕਰਨਾ? ਬਾਬਾ ਜੀ ਕਹਿੰਦੇ ਮਨੁੱਖੀ ਜਾਮਾ ਸਾਡੇ ਸਭਨਾਂ ਨੂੰ ਮਿਲਿਆ। ਇਹ ਪੰਜ ਤੱਤਾਂ ਦਾ ਸਰੀਰ ਹੈ, ਇਹਦੀਆਂ ਵੀ ਅਵਸਥਾਵਾਂ ਗੁਰੂ ਸਾਹਿਬ ਨੇ ਬਿਆਨ ਕੀਤੀਆਂ, ਜੋ ਹਰ ਇਨਸਾਨ ਤੇ ਆਉਂਦੀਆਂ ਨੇ। ਜੋ ਇਨਸਾਨ ਜਨਮ ਤੋਂ ਲੈ ਕੇ ਬੁਢਾਪੇ ਤੱਕ ਨੂੰ ਮਾਣਦਾ, ਸਮਝ ਲਓ ਉਹ ਇਨਸਾਨ ਦੁਨੀਆਂ ਦਾ ਬਹੁਤ ਵੱਡੇ ਭਾਗਾਂ ਵਾਲਾ ਇਨਸਾਨ। ਕਿਉਂਕਿ ਕੁਦਰਤ ਦਾ ਇੱਕ ਨਿਯਮ ਹੈ ਵੀ ਉਹਨੇ ਜਿਹੜੀ ਮੌਤ ਹੈ ਤੇ ਛੁਪਾ ਕੇ ਰੱਖੀ ਹੈ। ਆਮ ਦੁਨੀਆਂ ਦੇ ਵਿੱਚ ਮੌਤ ਸ਼ਬਦ ਸੁਣਨਾ ਪਸੰਦ ਨਹੀਂ ਕੀਤਾ ਜਾਂਦਾ, ਇੱਥੋਂ ਤੱਕ ਜੇ ਸ਼ਮਸ਼ਾਨ ਘਾਟ ਹੋਵੇ ਲੋਕੀ ਨੇੜੇ ਰਹਿਣਾ ਵੀ ਪਸੰਦ ਨਹੀਂ ਕਰਦੇ। ਪਰ ਬਾਬਾ ਜੀ ਕਹਿੰਦੇ ਨੇ ਤੋਂ ਪਤਾ ਤੱਕ ਬਰਸਾ, ਮੌਤ ਇੱਕ ਅਟਲ ਸੱਚਾਈ ਹੈ, ਇਹ ਡਰਨ ਦੀ ਲੋੜ ਨਹੀਂ। ਕਿਉਂ ਖਫਾ ਹੈ ਲੋਕ ਉਤਨੇ ਮੌਤ ਸੇ, ਕਿਉਂ ਹੈ ਇਤਨੀ ਦਹਿਸ਼ਤ? ਜਾਂ ਜਾਣੇ ਕੇ ਲੀਏ ਹੈ ਔਰ ਮੌਤ ਆਨੇ ਕੇ ਲੀਏ, ਡਰ ਕਿਸ ਗੱਲ ਦੇ? ਸੱਚਾਈ ਹੈ, ਹਕੀਕਤ ਹੈ। ਪਰ ਆਮ ਦੁਨੀਆਂ ਨੇ ਮੌਤ ਦਾ ਇੰਨਾ ਡਰ ਉਹਦੇ ਦੇ ਮਨ ਚ ਬਣਾ ਦਿੱਤਾ, ਬੰਦਾ ਮੌਤ ਤੋਂ ਭੈ ਪੈ ਗਿਆ। ਅਸੀਂ ਇੰਨੇ ਡਰ ਗਏ, ਅਸੀਂ ਬਹੁਤ ਯਤਨ ਕੀਤੇ, ਅਸੀਂ ਦਰਵਾਜ਼ੇ ਲਾਏ, ਰੰਗਾਂ ਲਾਏ, ਸਾਨੂੰ ਮੌਤ ਲਾਇਆ। ਕਿਤੇ ਅਸੀਂ ਧਨ ਪਦਾਰਥਾਂ ਦਾ ਦਰਵਾਜ਼ਾ ਲਾਇਆ, ਕਿਤੇ ਧਨ ਦੀ ਅਰੋਗਤਾ ਦਾ ਦਰਵਾਜ਼ਾ ਲਾਇਆ, ਕਿਤੇ ਸਿਕਿਉਰਿਟੀ ਦਾ ਦਰਵਾਜ਼ਾ ਲਾ ਲਿਆ, ਕਿਤੇ ਕੋਈ ਜਿਸ ਕੋਲ ਪੂਰੀ ਸਮਰੱਥਾ ਹੈ, ਪਰ ਕਿੰਨਾ ਚਿਰ ਰੋਕੇਗਾ? ਜਦੋਂ ਟਾਈਮ ਆ ਜਾਂਦਾ ਮੌਤ ਕਾਰਨ ਵੀ ਆਪੇ ਆ ਜਾਂਦਾ। ਇਸ ਲਈ ਜਿਨ੍ਹਾਂ ਦੇ ਅੰਦਰ ਧਰਮ, ਜਿਨ੍ਹਾਂ ਕੋਲ ਰੱਬੀ ਪਿਆਰਿਆਂ ਦਾ ਉਪਦੇਸ਼ ਹੈ, ਭਗਤਾਂ ਦੀ ਸਿੱਖਿਆ, ਗੁਰੂ ਦੀ ਸਿੱਖਿਆ, ਸੱਚ ਦਾ ਗਿਆਨ ਹੈ, ਸੱਚ ਜਾਣੇ ਕਦੀ ਮੌਤ ਤੋਂ ਪੈ ਗਏ ਨੇ। ਬਾਬਾ ਜੀ ਦੀ ਬਾਣੀ ਦੀ ਪੰਕਤੀ ਹੈ, ਮਹਾਰਾਜ ਕਹਿੰਦੇ ਨੇ ਮਰਨਾ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ, ਤੂੰ ਸਭ ਜੀਆਂ ਪ੍ਰਤਿਪਾ ਦੇਣੀ ਲੇਖਿਆ ਸਾਸ ਕਿਹਾ। ਕਹਿੰਦੇ ਪ੍ਰਭੂ ਦਲਾ ਦੇਣਾ ਤਾਂ ਜੇ ਮੌਤ ਕੱਲੀ ਮੇਰੇ ਤੇ ਵਾਪਰਨੀ ਹੋਵੇ। ਜਦੋਂ ਪਤਾ ਲੱਗਿਆ ਮੌਤ ਵੀ ਤੇਰੇ ਹੱਥ ਵਿੱਚ ਹੈ, ਜੀਵਨ ਵੀ ਤੇਰੇ ਹੱਥ ਵਿੱਚ ਹੈ, ਕਹਿੰਦੇ ਉਸ ਦਿਨ ਮੌਤ ਦਾ ਭਾਈ ਮੰਨ ਚੋਂ ਨਿਕਲ ਗਿਆ, ਉਦੋਂ ਮੌਤ ਦਾ ਡਰ ਨਿਕਲ ਗਿਆ। ਹੁਣ ਮੌਤ ਡਰਾਉਂਦੀ ਨਹੀਂ, ਹੁਣ ਬਣ ਕੇ ਅਸੀਂ ਇਹ ਗੱਲ ਕਹਿ ਰਹੇ ਹਾਂ। ਬਾਬਾ ਕਬੀਰ ਜੀ ਦੇ ਬਚਨ ਪੜ੍ਹੋ, ਕਹਿੰਦੇ ਕਬੀਰ ਜਿਸ ਮਨ ਨੇ ਜਗ ਰਹਿ, ਮੇਰੇ ਮਨ ਅਨੰਤ ਮਰਨੇ ਹੀ ਕਰੀਏ ਪੂਰਨ ਪਰਮਾਨੰਦ। ਲੋਕ ਬੜੇ ਹੈਰਾਨ ਨੇ, ਕਹਿੰਦੇ ਬਾਬਾ ਕਬੀਰ ਜੀ ਲੋਕ ਮੌਤ ਤੋਂ ਡਰਦੇ ਨੇ, ਮੌਤ ਦੀ ਦਹਿਸ਼ਤ ਹੈ, ਮੌਤ ਤੋਂ ਭੱਜਦੇ ਨੇ, ਤੁਸੀਂ ਕਹਿ ਰਹੇ ਹੋ ਮੌਤ ਤੋਂ ਮੇਰੇ ਮਨ ਵਿੱਚ ਆਨੰਦ ਆ ਰਿਹਾ।
कहते हाँ क्यों ना, बुरा कहते हैं जिस मौत को दुनिया के लोग, यही तो बुरे वक्त ने इंसान के काम आता। कभी दुनिया में देखो तुम, इंसान बहुत ज्यादा परेशान हो जाता, कोई डिप्रेशन चला गया, टेंशन चला गया, उन्होंने कोई हल नहीं सोचा। लोग बाहर छड़ जाते हैं, परिवार रिश्ते नाते बाहर छड़ जाते हैं, वो दुनिया से अपने अपने कला महसूस करते हैं कि मेरा सब तो बड़ा माड़ा वक्त चल रहा है। उदो की करता है माड़े वक्त के ऊपर मौत को अपने गले ला लिया, मौत उसे काम आई। हालांकि ये हकीकत नहीं होना चाहिए जब समाज में तौर पर, पर जब किसी ने साथ आ दिता तो उदो कहते मौत ने साथ दिता, इन संसार के दुखों के सागर उन्हें अपने गले ना लगा दिया। मैं एक घटना का जिक्र करा, कुछ दिन पहला लुधियाने के एक परिवार के बच्चे ने आत्महत्या की, गोली मार की, सुसाइड नहीं तो अपने बच्चे भी उन्हें, अपनी पत्नी के अपने बच्चे भी उन्हें कतल कर दिया। कारण सी बिजनेस, पहली गल तो परमात्मा की बहुत कृपा से, बहुत वाला सरमाया, बहुत वाला एस्टेट, बहुत वाला कारोबार घाटा, पर पार्टनर के नाल किसी गलो बिगड़ के कुछ घाटा पै गया। सुन के दो लाख रुपया रोज का ब्याज मिल गया। देखो आप जिसे को बहुत पैसा हो सकता है, बहुत सुखी होगा, खुश हो, जिन्ना पैसा, जिन्ने धन उदार, जिन्ना लाभ चम वा होगा, उन्नियां चिंतावान, डिप्रैशन, टेंशन भी ज्यादा होगी। गल्लां करनियां सुखियां ने, फलाने बंदे को बहुत कुछ है, बड़ा वधिया बंदा, बड़ा अमीर बंदा, पर उहदे पिछे होर किन्ना कुछ चल रहा कोई नहीं जानता। खैर वह इत्थे आ के बंदा टुट गया, इन्ना बड़ा वक्त आया उन्होंने होर कुछ नहीं सुनिया। काश कि यह जिहड़ा टाइम होंदा ना, मैं सबनों बेनती करा, एक इंसान की जिंदगी च बहुत चंगा टाइम भी आएगा, बहुत लोग चंगे टाइम में भी डोल जाते हैं, बहुत माड़े टाइम में भी अक्सर इंसान डोलता है। बंदे को दुख नहीं रवाते, बंदे को सुख भी रवाते, बंदे को दुख दुखी नहीं करता, कई बार सुख भी दुखी करता। उनके भाव के राह नहीं सजा, सारे दरवाजे बंद, कहता हम एक दरवाजा खुला मौता होने सोसाइट का। पर धर्म ने इस गल की आज्ञा दी, भावे माया माए पढ़ो, गीता पढ़ो, कुरान पढ़ो, गुरु ग्रंथ साहब पढ़ो, बाई पढ़ो, आत्महत्या किसी गल का समाधान नहीं। गुरु साहब ने बाणी अवस्थावां दा जिक्र किया, जिहड़ी मैं बेनती साझी करन लगा सा, कि जिहड़ा बंदा बचपन तो लैके बजुर्गी तक पहुंचदा है, वह बहुत वड्डे भागां वाला बंदा है। परमात्मा ने अपने शरीर के जवानी मानने का समान जाते मौत लगी जाते रोग लगे पदार्थों का, कपड़े का, खाण का, पीण का, पहनण का, घूमन फिरन का, वो ताही सुख माने जा सकता है साडे कोल अरोगता है, साडा तन तंदुरुस्त है। तन तंदुरुस्त नहीं तो डॉक्टर भी कह देंगे कि केवल गोलियां खानियां ने और कुछ नहीं खाना, अपनी मां का प्यार, सिखाए हुए चंगे गुण, चंगीआं गल्लां हिरदे खुशबू बन के वस जाण, जीवन भी अपने मां के विचार चंगी खुशबू आए, ਸਾਡਾ ਆਉਣਾ ਇਹ ਸੰਸਾਰ ਦੇ ਹਰ ਕੋਲ ਆਉਣਾ ਸਭ ਦਾ ਸਭਨਾਂ ਦਾ ਧੰਨਵਾਦ, ਸਮੁੱਚੇ ਸ਼ੇਖੀ ਪਰਿਵਾਰ ਦਾ ਧੰਨਵਾਦ, ਭਾਈ ਸਾਹਿਬ ਬੈਠੇ ਨੇ ਫਾਈਨ ਸਾਇੰਸਿਸ ਵਾਲੇ, ਤੁਹਾਡੇ ਸ਼ਹਿਰ ਦੇ ਜਾਣੇ ਹੋਣੇ ਦਾ ਨਾਮ ਹੈ, ਗੁਰੂ ਸਾਹਿਬ ਕਿਰਪਾ ਕਰ ਸਭਨਾਂ ਨੂੰ ਬੱਚਾ ਆਓ, ਇੱਥੇ ਸਮਾਪਤੀ ਭਾਈ ਸਾਹਿਬ ਖਾਨ ਸਾਹਿਬ ਦਾ ਪਾਠ ਕਰਨਗੇ। ਅਗੀ ਹੋ ਸਗਲ ਮਨੋਰਥ ਪੂਰੇ, ਵਾਰ ਬ੍ਰਹਮ ਪ੍ਰਭਾਇਆ ਉਤਰੇ ਸਗਲ ਵਿਸੂਰੇ, ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ, ਸੁਣਦੇ ਕੁਨੀ ਕਹਦੇ ਪਵਿੱਤ ਸਤਗੁਰ ਰਹਿਆ ਪਰ ਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਧੂਰੇ, ਸੁਣਦੇ ਕੁਨੀ ਕਹਦੇ ਪਵਿੱਤ ਸਤਗੁਰ ਰਹਿਆ ਪਰ ਪੂਰੇ,
ਮੈਨੂੰ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਹੈ ਸੂਤਰ ਧਾਰੀ, ਤੁਮ ਤੇ ਹੋਇ ਸੁਭਾਗਯ ਧਾਰੀ, ਤੁਮਰੀ ਲਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਗੁਰਬਾਣੀ, ਤੁਮਰੀ ਲਤ ਮਿਤ ਤੁਮ ਹੀ ਜਾਣੀ ਸਦਾ ਗੁਰਬਾਣੀ। ਬੋਲੋ ਜੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਮੀ ਪ੍ਰਥਮ ਭਗਵਤ ਸਿੰਘ ਪਹਿਲਾਂ ਧਿਆਇ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਾਇ ਅਰਜਨ ਹਰ ਗੋਬਿੰਦ ਸਿੰਘ ਸਿੰਘ ਹਰ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈ ਵੈ ਜਿਸ ਪਿੱਛੇ ਸਿੰਘ ਗਾਏ ਨੇ ਬਹਾਦਰ ਸਿਮਰਿਆ ਘਰ ਆਉਣ ਦੇ ਆਪੇ ਧਾਇਆ ਸੰਤਾਂ ਹੋਏ ਸਹਾਇ ਦਸਮਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੰਤਾਂ ਹੋਈ ਸਹਾਇ ਦਸਮ ਪਾਤਸ਼ਾਹ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਗੱਲ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਿਹਾਲਿਆ, ਸਖੀ ਸੰਸਾਈ ਇਹਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਬਦ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ। ਪ੍ਰਿਥਵੀ ਸਬਦ ਖਾਲਸਾ ਜੀ ਕੀ ਅਰਦਾਸ ਹੈ, ਸਬਦ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤਾ ਵਿਚਿੱਤਾ ਮਰ ਸਕੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ਼ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਟਲ, ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਮਨ ਨਾਮ ਮਾਤਰੀ ਮਨ ਦਾ ਰਾਖਾ ਵਾਹਿਗੁਰੂ। ਹੇ ਅਤੁਲ ਸ਼ਕਤੀਮਾਨ ਅਕਾਲ ਪੁਰਖ ਵਾਹਿਗੁਰੂ ਜੀ, ਧੰਨ ਧੰਨ ਸ਼ਬਦ ਬ੍ਰਹਮ ਸਤਿਗੁਰੂ ਜੁਗੋ ਜੁਗ ਟਲ ਗਿਆਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਆਪ ਦੇ ਕੰਮ ਚਰਨਾਂ ਚ ਅਰਦਾਸ ਬੇਨਤੀ ਗੁਰੂ ਦੇਵਾ ਸੱਚੇ ਪਾਤਸ਼ਾਹ ਆਪ ਜੀ ਦੇ ਰੱਬੀ ਨਿਗਮ ਅਟਲ ਬਾਣੀ ਦੇ ਮੁਤਾਬਕ ਜੇ ਹਰੀ ਸ਼ਰੀ ਵਿਖਿਆ ਇਹ ਹੁਕਮ ਕਮਾਹੀ ਕਰਨੇ ਆਵੇ ਨਾਮ ਕਰ ਸਜੇ ਉੱਤੇ ਜਾਂਦੇ ਮਾਵਾਂ ਨੂੰ ਨਾਮ ਕਰ ਜਾਂਦੇ ਦਰ ਪਰ ਜੀ ਖਾਨ ਸਿੰਘ ਵਸਲ ਸ਼੍ਰੀਮਤੀ ਸੁਦੇਸ਼ ਕੁਮਾਰ ਸੇਠੀ ਜੀ 7 ਜੂਨ 2017 ਨਿਊ ਜਰਸੀ ਅਮਰੀਕਾ ਵਿਖੇ ਲੋਕ ਸਹਾਇਤਾ ਗੁਰੂ ਨਿਵਾਸ ਸੱਚੇ ਪਾਤਸ਼ਾਹ ਇਹਨਾਂ ਦੇ ਧਰਮ ਸੰਪਤੀ ਸ੍ਰੀ ਗੋਬਿੰਦ ਰਾਮ ਸਿੰਘ ਜੀ ਅਤੇ ਸਪੁੱਤਰ ਸਰਦਾਰ ਧਰਮਿੰਦਰ ਸੇਠੀ, ਸ੍ਰੀ ਵਰਿੰਦਰ ਸੇਠੀ ਅਤੇ ਸਮੂਹ ਸੇਠੀ ਪਰਿਵਾਰ ਵੱਲੋਂ ਉਹਨਾਂ ਦੀ ਆਤਮਾ ਦੇ ਕਲਿਆਣ ਵਾਸਤੇ ਗੁਰੂ ਨਿਵਾਸ ਸੱਚੇ ਪਾਤਸ਼ਾਹ ਜੀ ਦੇ ਹਜ਼ੂਰ ਦੀਵਾਨ ਸਜਾਏ ਨੇ। ਸਜੇ ਹੋਏ ਦੀਵਾਨਾਂ ਦਾ ਧੁਰਕੀ ਬਾਣੀ ਦੇ ਹਾਰ ਦੇ ਸੰਕੀਰਤਨ ਗਿਆਨ ਹੋਏ ਨੇ। ਗੁਰਮਤ ਵਿਚਾਰਾਂ ਹੋਣਾ ਜੀ ਗੁਰੂ ਨਿਵਾਸ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਬਾਣੀ ਦਾ ਜਾਪ ਕਰੀ ਆਪ ਜੀ ਦੇ ਹਜ਼ੂਰ ਬਾਣੀ ਪੜ੍ਹਦਿਆਂ ਹਾਜ਼ਰ ਭਰਦਿਆਂ ਸੇਵਾਵਾਂ ਨੂੰ ਬੰਦਿਆਂ ਦੇ ਹਜ਼ੂਰੀ ਦੇ ਵਿਚਰਦਿਆਂ ਹੋਈਆਂ ਭੁੱਲਾਂ ਗਲਤੀਆਂ ਬੇਦਬੀਆਂ ਦੀ ਆਪ ਜੀ ਨੇ ਕਿਰਪਾ ਕਰਕੇ ਮਾਫ਼ੀ ਕੋਸ਼ਿਸ਼ ਕਰਨੀ, ਅੱਗੇ ਤੋਂ ਗੁਰਮਤ ਸਮੰਤ ਸਮਾਜ ਪਾਉਣ ਦੀ ਕਿਰਪਾਲਤਾ ਕਰਨੀ, ਕਹਿਣ ਕਬੀਰ ਸੁਣੋ ਵੀ ਸੰਤੋਂ ਖੇਤੀ ਕਰਨ ਲਵੇਰਾ, ਆਪ ਕੀ ਵਾਰ ਬਖਸ਼ ਬੰਦੇ ਕੋ ਬਹੁਤ ਭਾਉਂਦੇ ਫੇਰਾ ਦੇ ਮਾਂ ਬਾਪਾਂ ਮੁਤਾਬਕ ਗਰੀਬ ਨਿਵਾਸ ਸੱਚ ਪਾਤਸ਼ਾਹ ਵਿਛੜੀ ਹੋਈ ਆਤਮਾ ਦਾ ਹਮੇਸ਼ਾ ਹਮੇਸ਼ਾ ਦੇ ਲਈ ਆਵਾਗਮਨ ਦਾ ਚੱਕਰ ਕੱਟ ਕੇ ਸਦੀਵੀ ਤੌਰ 'ਤੇ ਨਿਵਾਸ ਆਪਣੇ ਚਰਨਾਂ ਵਿੱਚ ਬਖਸ਼ਿਸ਼ ਕਰਨਾ, ਪਿੱਛੇ ਪਰਿਵਾਰ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ, ਸਮੂਹ ਪਰਿਵਾਰ ਨੂੰ ਭਾਣਾ ਦੀ ਬਲਵੰਤੀ ਤਾਕਤ ਸਮਰੱਥਾ ਬਖਸ਼ਣੀ, ਸਮੂਹ ਪਰਿਵਾਰ ਨੂੰ ਗੁਰਮਤ ਅਨੁਸਾਰ ਗੁਰਬਾਣੀ ਦੀ ਸਿੱਖਿਆ ਮੁਤਾਬਕ ਜ਼ਿੰਦਗੀ ਜਿਉਣ ਦੇ ਬਲ ਬਖਸ਼ਿਸ਼ ਕਰਨੀ, ਵਿਛੜੀ ਹੋਈ ਆਤਮਾ ਪਾਸੋਂ ਸੰਸਾਰ ਦੇ ਵਿਚਰਦਿਆਂ ਸੰਸਾਰਿਕ ਜੀਵਨ ਬਸਰ ਕਰਦਿਆਂ ਹੋਈਆਂ ਭੁੱਲਾਂ ਦੀ ਮਾਫ਼ੀ ਬਖਸ਼ਿਸ਼ ਕਰਨੀ, ਗੁਰੂ ਨਿਵਾਸ ਸੱਚੇ ਪਾਤਸ਼ਾਹ ਵਿਛੜੀ ਹੋਈ ਆਤਮਾ ਦੀ ਯਾਦ ਅੰਦਰ ਪਰਿਵਾਰ ਵੱਲੋਂ ਗੁਰਦੁਆਰਾ ਸਾਹਿਬ ਜੀ ਦੇ ਬੇਨਤੀ ਤੇ ਲਾਵਾਂ ਅਰਪਣ ਕੀਤੀਆਂ ਗਈਆਂ ਜਿਹਨਾਂ ਭਾਵਨਾਵਾਂ ਤਹਿਤ ਸੇਵਾਵਾਂ ਹੋ ਰਹੀਆਂ ਨੇ, ਭਾਵਨਾਵਾਂ ਗੁਰੂ ਦੇ ਮੁਤਾਬਕ ਸੰਪੂਰਨ ਕਰਨੀਆਂ, ਤਨ ਮਨ ਧਨ ਕਰਕੇ ਕੀਤੀ ਹੋਈ ਸੇਵਾ ਥਾਈ ਪਾਉਣੀ, ਇਸੇ ਭਾਣੀ ਅੰਦਰ ਆਪਾਂ ਦੇ ਹਰਿਵਾਈਆਂ ਸੰਤਾਂ ਦੇ ਲਈ ਪਰਿਵਾਰ ਵੱਲੋਂ ਆਦਿ ਦੁਆਰਾ ਬਖਸ਼ਿਸ਼ ਕੀਤੇ ਖਿਡਾਰੀਆਂ ਚੋਂ ਕੜਾਹ ਪ੍ਰਸ਼ਾਦੀਆਂ ਦੇ ਰਸ ਲਿਆ ਕੇ ਹਾਜ਼ਰ ਕੀਤੀਆਂ ਨੇ, ਆਪਾਂ ਦੇ ਦਰ ਪ੍ਰਵਾਨ ਹੋਣ, ਪ੍ਰਵਾਨ ਹੋਏ ਪ੍ਰਸ਼ਾਦ ਸੰਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਵਾਈਆਂ ਸੰਤਾਂ ਦੇ ਲਈ ਗੁਰੂ ਕੇ ਲੰਗਰ ਸਜਾਏ ਜਾ ਰਹੇ ਨੇ, ਜਿਵੇਂ ਭਾਵਨਾਵਾਂ ਤਹਿਤ ਗੁਰਕੇ ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਹੈ, ਸ਼ੁਭ ਭਾਵਨਾਵਾਂ, ਸ਼ੁਭ ਮਨੋਰਥ ਗੁਰਮਤ ਮੁਤਾਬਕ ਸੰਪੂਰਨ ਕਰਨੇ, ਤਨ ਮਨ ਧਨ ਕਰਕੇ ਕੀਤੀ ਹੋਈ ਸੇਵਾ ਥਾਈ ਪਾਉਣੀ, ਆਪ ਜੀ ਨੂੰ ਸੁੰਦਰ ਪੁਸ਼ਾਕੇ ਅਰਪਣ ਕੀਤੇ ਗਏ ਨੇ, ਅੰਗੀਕਾਰ ਕਰਨਾ,
ਆਮ ਸੰਸਾਰਤਾ ਦਾ ਨਿਰਧਾਰਨ ਕਰਨ ਵਾਲਾ ਜੀਵਨ ਕੋਸ਼ਿਸ਼ ਕਰਨਾ ਸਮੂਹ ਸੰਤਾਂ ਦੀਆਂ ਸੇਵਾਵਾਂ ਭੇਟਾਵਾਂ ਤੇ ਥੋੜਾ ਆਪਣਾ ਦਰਦ ਪਾਉਣਾ ਕਰਨੀਆਂ ਗਰੀਬ ਨਿਵਾਸਾਂ ਦੇ ਪਾਤਸ਼ਾਹ ਸੱਚ ਕਿਰਪਾ ਕਰੋ ਆਈਆਂ ਹੋਈਆਂ ਸਬਤ ਸੰਗਤਾਂ ਦੇ ਸਿਹਤ ਪਰਿਵਾਰ ਨੂੰ ਆਪ ਜੀ ਆਪਣੇ ਧਰਮ ਕਰਪਾ ਨੂੰ ਪਵਿੱਤਰ ਹੁਕਮਨਾਮੇ ਦੀ ਰਾਤ ਬਖਸ਼ਿਸ਼ ਕਰਕੇ ਨਿਹਾਲ ਕਰੋ ਹੁਕਮਾਂ ਮੁਤਾਬਕ ਜ਼ਿੰਦਗੀ ਜਿਉਣ ਦੇ ਬਲ ਬਖਸ਼ਿਸ਼ ਕਰਨੀ ਅਕਸਰ ਬਾਅਦ ਦਾ ਘਾਟਾ ਕੋਲ ਚੁੱਕ ਮਾਫ ਕਰਨੀ ਸਰਬੱਤ ਦੇ ਕਾਮਦਰਾਸ ਕਰਨੀ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤਾ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਿਹਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਜੀ ਸਤਿਗੁਰੂ ਦੇ ਦਰਬਾਰ ਦੇ ਬਾਹਰ ਦਰਵਾਜ਼ੇ ਦੇ ਕੋਲ ਵਰਤੇ ਗਏ।